सत श्री अकाल, तुसी पंजाबिस्तान टीवी देख रहे हो। मैं तुहाडे नाल सुखविंदर सिंह, मेरे नाल सीनियर पत्रकार सरदार गुरमिंदर सिंह समद मौजूद ने। गलबात करांगे सियासतदानां दे उत्ते कि किस तरह काली करदे ने सियासतदान, किवें होड़ हुंदी है कि जे मैं अज कोई निक्का मोटा उहदा लै लिया, कोई पंच सरपंच बन गया, कोई ब्लाक समिति मैंबर बन गया, फिर MLA बन जाणा ते उदों बाद किते जाके मंत्री ते फिर मुख्यमंत्री तक दी जिहड़ी लालसा जिहड़ी है उह वधदी जांदी है। प्रधानमंत्री तक तो पता नहीं नंबर लगना है कि नहीं लगना, पर जिहड़ी पार्टी दे विच रह के उस तो बाद खिचोतान हुंदी है। इह सवाल इस करके पैदा हुंदे ने क्योंकि नवजोत सिंह सिद्धू नूं लैके पिछले कुछ समय तो ला लो कि जदों तो सिद्धू साहब कांग्रेस दे विच आए ते उस तो बाद जदों दी उह चुप बैठे ने, उहनां नूं कैबिनेट दा अहुदा गवाउणा पिया, ते हुण जदों सिद्धू साहब समें समें दे उत्ते कोई ना कोई धमाके दीआं गल्लां सामणे आउंदीआं कि कुछ ना कुछ करके छड्डणगे, कैप्टन साहब भी हैरान मेरे हिसाब नाल हुंदे होणे कि कैप्टन साहब इह सोचदे होणे कि सिद्धू कदे अमृतसर च प्रैस कॉन्फ्रेंस, कदे पटियाले दे विच प्रैस कॉन्फ्रेंस, कुछ कु दिनां बाद कोई ना कोई नवां जिहड़ा शगुफा छड्ड दित्ता जांदा। इस सब दे उत्ते असीं गल्लबात करांगे कि नवजोत सिद्धू की सियासत जिहड़ी है उह हुण तक किन्नी कामयाब हुई है। भाजपा च रहिंदे आ ते हुण इधर कांग्रेस विच रहिंदे आ, की उह अगले समें दे विच आम आदमी पार्टी जा सकते हैं जां कोई अपना धड़ा खड़ा करनगे? जिस हिसाब नाल नवजोत सिद्धू दीआं खबरां सामने आउंदीआं जां स्टैंड लैंदे ने जां जिस ढंग दी उह बयानबाजी करदे ने, इह सब दे उत्ते गल्लबात करांगे। समद साहब, तुहाडा स्वागत है पंजाबिस्तान टीवी ते। सुखविंदर जी, बहुत धन्यवाद। तुहाडे बहुत ही प्यारा नाम चैनल दा पंजाबिस्तान, और बड़ा शुक्रगुजार हां तुसीं मैनूं याद कीता जी। शुक्रिया समद साहब। समद साहब, थोड़ा जिहा नवजोत सिंह सिद्धू दी सियासत जे आपां सियासतदानां ते गल करिए कि सियासतदान किस तरह जिहड़ी इक लालसा हुंदी है कि पहला छोटी कुर्सी, फिर वड्डी, फिर उदू वड्डी कुर्सी, रहना ते कुर्सी ते ही है, जे काम करना है तां निक्की ते भी हो सकदा है जिहो जिहे तुहानूं जिम्मेवारियां ने, पर सिद्धू साहब नूं तुसीं किस तरह देखदे हो कि किदां दी सियासत कर रहे ने? सिद्धू साहब नूं जुमले छड्डण तों इलावा होर कुछ नहीं आउंदा, ते उहनां दे लई इक नवां जुमला बड़ा आपां जे कहीए तां कहिंदे ने थोथा चना बाजे घना, पर इह बड़ा रवायती जिहा जुमला। सिद्धू साहब लई नवां जुमला लिखणा पैणा कि खाली डब्बा ते लभदा फिरदा हर पासिओं नवां अब्बा। उह आपणे अब्बे लभदा लभदा तां पाकिस्तान जाया, पर उहनूं अब्बा नहीं लभिया आपणा। बंदे नूं टेक नहीं हैगी, खाली है, उहदा कोई वजूद नहीं, उहदा कोई पैर नहीं, उहदी कोई कोई उहदा सिर नहीं। हांजी, कदे केरला विच जा के कह दिंदा इह ਜਿਹੜੇ ਬਾਹਰੋਂ ਮੁਸਲਮਾਨ ਆਏ ਹੋਏ ਨੇ ਇਹ ਸਾਡੇ ਸਿਰ ਦਾ ਤਾਜ ਨੇ। ਉਹਨੂੰ ਪੁੱਛੋ, ਕੋਈ ਗੁਰੂ ਗੋਬਿੰਦ ਸਿੰਘ ਨੇ ਪੱਗ ਦਿੱਤੀ ਸੀ ਜਾਂ ਮੁਸਲਮਾਨਾਂ ਨੂੰ ਸਿਰ ਤੇ ਬਿਠਾਉਣ ਲਈ ਪੱਗਾਂ ਬਣਾਈਆਂ ਸੀਗੀਆਂ ਤੁਹਾਡੇ, ਜਾਂ ਉਹਨਾਂ ਦਾ ਮੁਕਾਬਲਾ ਕਰਨ ਲਈ ਬਣਾਈਆਂ ਸੀ? ਇਸ ਦਾ ਕੋਈ ਕੋਈ ਤੁਸੀਂ ਸਮਝੋ ਇਹਦਾ ਕੋਈ ਬੇਸਰ ਪੈਰ ਦਾ ਬੰਦਾ ਇਹ ਨਵਜੋਤ ਸਿੰਘ ਸਿੱਧੂ। ਹਰ ਪੰਜਾਬ ਦੇ ਵਿੱਚ 12,000 ਪਿੰਡ ਨੇ, 12,000 ਤੋਂ ਜ਼ਿਆਦਾ। ਹਰ ਉਹ ਸਕੂਲ ਦਾ ਪ੍ਰਿੰਸੀਪਲ ਆ ਜਿੱਥੋਂ ਦਾ ਉੱਠ ਕੇ ਬੰਦਾ ਉਹਨੂੰ ਸਵਾਲ ਕਰਦਾ, ਹਰ ਸਕੂਲ ਦਾ ਪ੍ਰਿੰਸੀਪਲ ਆ, ਪਰ ਉਹਨੂੰ ਆਪਣੇ ਆਪ ਨੂੰ ਪਤਾ ਨਹੀਂ ਵੀ ਆਪ ਕਿਹੜੇ ਸਕੂਲ ਤੋਂ ਪੜ੍ਹਿਆ। ਅਜੇ ਲੋਕਾਂ ਨੂੰ ਕ੍ਰਿਕਟ ਦੇ ਬੈਟ ਫੜਨੇ ਸਿਖਾਉਂਦਾ, ਪਰ ਉਹ ਕ੍ਰਿਕਟ ਦੇ ਬੈਟ ਨਾਲ ਉਹਦੇ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਕਿਹੋ ਜਿਹਾ ਬੰਦਾ ਹੈਗਾ? ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ, ਆਪਣੀ ਘਰਵਾਲੀ ਲਈ, ਉਹਦੇ ਲਈ ਤਾਂ ਉਹਨਾਂ ਨੇ ਲਾਈਨ ਦੇ ਕਿਨਾਰੇ ਰਾਵਣ ਨੂੰ ਫੂਕਿਆ ਤੇ ਕਿੰਨੇ ਸੈਂਕੜੇ ਬੰਦਾ ਮਰ ਗਏ, ਤੇ ਇਹਨੇ ਕੀ ਕਰ ਲਿਆ? ਇਹੋ ਜਿਹੇ ਬੰਦੇ ਦਾ ਕੋਈ ਵਜੂਦ ਨਹੀਂ। ਮੈਂ ਹੈਰਾਨ ਹਾਂ ਉਹਨਾਂ ਲੋਕਾਂ ਤੋਂ ਜੋ ਉਹਨੂੰ ਆਪਣਾ ਮਸੀਹਾ ਮੰਨਦੇ ਨੇ। ਕਿਸ ਤਰ੍ਹਾਂ ਦਾ ਬੰਦਾ ਹੈਗਾ? ਕ੍ਰਿਕਟ ਟੀਮ ਦੇ ਵਿੱਚ ਰਿਹਾ ਤਾਂ ਉਹ ਆਪਣੇ ਕਪਤਾਨ ਨਾਲ ਲੜਿਆ, ਭਾਜਪਾ ਦੇ ਵਿੱਚ ਗਿਆ ਤਾਂ ਉਹ ਆਪਣੇ ਕਪਤਾਨ ਨਾਲ ਲੜਿਆ, ਹੁਣ ਕਾਂਗਰਸ ਵਿੱਚ ਆਇਆ ਤੇ ਉਹ ਆਪਣੇ ਕਪਤਾਨ ਨਾਲ ਫਿਰ ਲੜੀ ਜਾਂਦਾ, ਤੇ ਭਾਜਪਾ ਦੇ ਵਿੱਚ ਹੁੰਦੇ ਉਹ ਸੁਖਬੀਰ ਬਾਦਲ ਨਾਲ ਵੀ ਸਿੰਘ ਫਸਾਈ ਰਿਹਾ ਸੀਗਾ, ਕਿੱਥੇ ਟੇਕ ਆ ਉਹਨੂੰ? ਹੁਣ ਉਹ ਪਟਿਆਲੇ ਫਿਰਦਾ ਹੈਗਾ, ਪਹਿਲਾਂ ਉਹ 15-20 ਸਾਲ ਅੰਮ੍ਰਿਤਸਰ ਖਰਾਬ ਕਰ ਲਏ, ਉਹਨੂੰ ਪੁੱਛੇ ਕੋਈ ਭਲਿਆ ਲੋਕਾਂ, ਜੇ ਮੁੜ ਕੇ ਪਟਿਆਲੇ ਆਉਣਾ ਸੀ ਫਿਰ ਗੰਗਾ ਨਹਾਉਣ ਲਈ ਕਿਉਂ ਗਿਆ ਸੀ, ਜੇ ਕੀਰਤਪੁਰ ਹੀ ਨਹਾਉਣਾ ਸੀ ਫਿਰ ਗੰਗਾ ਕੀ ਕਰਨ ਗਿਆ ਸੀਗਾ? ਜਾਂ ਤਾਂ ਗੰਗਾ ਦਾ ਹੋ ਕੇ ਬਹਿ ਜਾ, ਜਾਂ ਕੀਰਤਪੁਰ ਦਾ ਹੋ ਕੇ ਬਹਿ ਜਾ। ਬੜੇ ਬੜੇ ਮੰਦਰ ਉਸਾਰੇ ਨੇ ਘਰ ਦੇ ਵਿੱਚ, ਪਤਾ ਨੀ ਕੀ ਕੁਛ, ਅਰਿਸਟੋਕਰੇਟਿਕ ਲਾਈਫ ਦਾ ਉਹ ਆਦੀ ਹੈਗਾ। 7-star ਲਾਈਫ ਜਿਉਣ ਵਾਲਾ ਬੰਦਾ, ਤੱਪੜਾਂ ਤੇ ਸੌਣ ਵਾਲੇ ਬੰਦਿਆਂ ਦੀਆਂ ਜ਼ਿੰਦਗੀਆਂ ਬਦਲਣ ਦੀਆਂ ਗੱਲਾਂ ਕਰਦਾ ਹੈਗਾ, ਕੀ ਕੀ ਉਹਦੇ ਕੋਲ ਗੱਲਾਂ ਹੈਗੀਆਂ? ਝੂਠ ਦਾ ਪੁੰਦਾ ਹੈਗਾ, ਇਮਰਾਨ ਖਾਨ ਦਾ ਛੱਡਿਆ ਹੋਇਆ ਇੱਕ ਬੁਲਬੁਲਾ ਹੈਗਾ ਜਿਹੜਾ ਹਿੰਦੁਸਤਾਨ ਦੇ ਵਿੱਚ ਆ ਕੇ ਸਰਹੱਦ ਪਾਰ ਕਰਦਾ, ਇਮਰਾਨ ਖਾਨ ਨੂੰ ਦੇਖ ਕੇ ਉਹ ਸੁਪਨੇ ਲੈਂਦਾ ਕਿ ਕਾਸ਼ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਵੀ ਕਦੇ ਇਸ ਅਖੰਡ ਭਾਰਤ ਦਾ ਪ੍ਰਧਾਨ ਮੰਤਰੀ ਬਣ ਜਾਏਗਾ। ਉਹ ਪ੍ਰਧਾਨ ਮੰਤਰੀ ਬਣ ਲਈ ਭਾਈ ਜਾਂ ਤਾਂ ਤੈਨੂੰ ਮਨਮੋਹਨ ਸਿੰਘ ਹੋਣਾ ਪਊ ਤੇ ਜਾਂ ਨਰਿੰਦਰ ਮੋਦੀ ਹੋਣਾ ਪਊ, ਤੇ ਦੋਨਾਂ ਨੂੰ ਹੋਣ ਲਈ ਬਹੁਤ ਕੁਛ ਹੋਣਾ ਪਊ, ਤੇ ਤੇਰੇ ਕੋਲ ਹਵਾ ਵਿੱਚ ਗੱਠਾ ਮਾਰਨ ਤੋਂ ਇਲਾਵਾ ਕੁਛ ਨੀ। ਜਾਂ ਕਪਿਲ ਸ਼ਰਮਾ ਦੇ
लुच्चे चुटकलिया तो हसन तो हलावा ते लिखी होनी शायरियां पढ़न याद करके पढ़न तो अलावा कख नहीं है दे पले पंजाब दे भी पता नहीं की बना रखा ओ जी आम आदमी पार्टी जा वड़ू ओ जी लोक इंसाफ पार्टी जा वड़ू ओ जी खैर दी पार्टी जा वड़ू यार एडा सस्ता नवजोत सिंह सिद्धू भी किसी दे भी जा वड़ू नहीं है कि तुसी कह रहे हो कि किसे दे भी जावड़ू इन्ना सस्ता नहीं पर तुहानू नहीं लगता कि ये बाकी पार्टियां वाले जिहड़े ने जिवें लोक इंसाफ पार्टी होगी जां होर हो गए अकाली दल टकसाली वर्गे हो गए जां सुखदेव सिंह ढींसा वाला अकाली दल हो गए ये लगातार जे सिद्धू नूं डोरे पाउंदे ने तां कोई तां खासियत होएगी सिद्धू दी कि कांग्रेस भी जिहड़ी आ ओह विच रख के भी पछताउंदी होणी ते जे बाहर जांदा तां भी पछतावा कांग्रेस नूं हुंदा। देखो जुमलेबाजा दी तां हरेक थां ते जरूरत हैगी आ गल्ला करे खट मिठिया जिहड़ा खट मिठिया गल्ला कर लैंदा लोक उहनूं सुणदे ने। मेरी गल सुणो दूर ना जाओ असीं कहिंदे ने तां नूं याद करदे आ आखा जी बलवंत सिंह रामू वालिया उहदी खासियत की आ उह बुलारा बहुत वधिया। गुरचरण सिंह टौड़ा उहदा बुलारा बहुत तकड़ा सी। वीर दविंदर सिंह बुलारा बहुत वधिया। जगमीत सिंह बराड बुलारा बहुत वधिया। कैप्टन अमरिंदर सिंह बुलारा बहुत वधिया। ਅਸੀਂ ਇਹ ਲੋਕਾਂ ਨੂੰ ਇਹ ਪਰ ਇਹਨਾਂ ਦੇ ਕੰਮ ਵੀ ਬਹੁਤ ਵਧੀਆ ਨੇ। ਨਵਜੋਤ ਸਿੰਘ ਸਿੱਧੂ ਨੇ ਦੱਸੋ ਕਿਹੜਾ ਕੰਮ ਕੀਤਾ ਜੇ ਉਹਨੂੰ ਪਾਵਰ ਮਿਨਿਸਟਰੀ ਦੇਤੀ ਸੀ ਤੇ ਹਰਜ ਕੀ ਸੀ ਉਹਨੂੰ ਲੈ ਲੈਂਦਾ। ਸੁਖਬੀਰ ਬਾਦਲ ਨੂੰ ਗਾਲਾਂ ਕੱਢਦਾ ਪਾਵਰ ਮਿਨਿਸਟਰੀ ਲੈ ਕੇ ਉਹ ਜਿਹੜੇ ਇਲਜ਼ਾਮ ਲਾਉਂਦਾ ਕਿ ਪ੍ਰਾਈਵੇਟ ਕੰਪਨੀਆਂ ਨੂੰ ਥਰਮਲ ਪਲਾਂਟ ਸੁਖਬੀਰ ਬਾਦਲ ਨੇ ਮਹਿੰਗੇ ਲਿਖਤੇ ਨੇ ਤੇ ਲੋਕ ਚਾਹੇ ਪੰਜਾਬ ਦੇ ਬਿਜਲੀ ਵਰਤਣ ਨਾ ਵਰਤਣ ਉਹ ਥਰਮਲ ਪਲਾਂਟਾਂ ਨੂੰ ਫਿਰ ਵੀ ਪੈਸੇ ਜਾਣਗੇ ਤੇ ਹਿੰਮਤ ਸੀ ਤਾਂ ਉਹਨਾਂ ਦੇ ਇਕਰਾਰਨਾਮਿਆਂ ਨੂੰ ਨਸ਼ਰ ਕਰਦਾ ਹਿੰਮਤ ਸੀ ਤੇ ਉਹਨਾਂ ਦੇ ਇਕਰਾਰਨਾਮਿਆਂ ਨੂੰ ਚੈਲੰਜ ਕਰਾਉਂਦਾ ਉਹਨਾਂ ਨੂੰ ਰੱਦ ਕਰਵਾਉਂਦਾ ਪੰਜਾਬ ਦੇ ਲੋਕਾਂ ਦਾ ਫਾਇਦਾ ਕਰਦਾ। ਉੱਥੋਂ ਤਾਂ ਭੱਜ ਗਿਆ। ਕਿਉਂ ਭੱਜ ਗਿਆ? ਕਿਉਂਕਿ ਉਹ ਤਾਂ ਉਪ ਮੁੱਖ ਮੰਤਰੀ ਮੁੱਖ ਮੰਤਰੀ ਬਣਨ ਦੇ ਸੁਪਨੇ ਲੈ ਰਿਹਾ ਸੀ। ਉਹ ਲੋਕਾਂ ਦੇ ਲਈ ਕਾਰਜਸ਼ੀਲ ਹੋਣ ਲਈ ਕਦੇ ਨੀ ਆਇਆ ਹੈਗਾ। ਉਹ ਤਾਂ ਸਿਰਫ ਆਪਣੇ ਲਈ ਕੁਰਸੀਆਂ ਲੱਭਦਾ ਫਿਰ ਰਿਹਾ। ਕ੍ਰਿਕਟ ਤੋਂ ਸੰਨਿਆਸ ਲੈ ਕੇ 3 ਸਾਲ ਬੈਠਾ ਪੜ੍ਹਾਈਆਂ ਕਰਦਾ ਰਿਹਾ। ਕਮੈਂਟਰੀ ਵਿੱਚ ਗਿਆ। ਕਮੈਂਟਰੀ ਵਿੱਚ ਉਹ ਕਮੈਂਟੇਟਰ ਆ, ਅਸੀਂ ਉਹਨੂੰ ਬੀਇੰਗ ਅ ਕਮੈਂਟੇਟਰ ਜ਼ਿਆਦਾ ਜਾਣਦੇ ਆ, ਬੀਇੰਗ ਅ ਕ੍ਰਿਕਟਰ ਘੱਟ ਜਾਣਦੇ ਆ। ਤੇ ਕਮੈਂਟੇਟਰ ਕੌਣ ਹੁੰਦਾ? ਬੋਲਣ ਵਾਲਾ ਜਿਹਨੂੰ ਜੁਮਲੇਬਾਜ਼ੀਆਂ ਜੋੜਨੀ ਆ ਗਈਆਂ। ਉਸੇ ਜੁਮਲੇਬਾਜ਼ੀਆਂ ਨੂੰ ਲੈ ਕੇ ਉਹ ਸਿਆਸਤ ਵਿੱਚ ਆ ਵੜਿਆ, ਟੈਲੀਵਿਜ਼ਨ ਵਿੱਚ ਆ ਵੜਿਆ। ਪਰ ਮੈਨੂੰ ਦੱਸੋ ਵੀ ਉਹਦਾ ਆਪਣਾ ਕੀ ਸੋਚ ਹੈਗੀ ਆ? ਉਹਨੇ ਕੀ ਦਿੱਤਾ 15 ਸਾਲ ਵਿੱਚ ਅੰਮ੍ਰਿਤਸਰ ਨੂੰ? ਇੱਕ ਓਵਰ ਬ੍ਰਿਜ, ਉਹ ਤਾਂ ਗਵਰਨਮੈਂਟ ਆਫ ਇੰਡੀਆ ਦੇ ਉਹਦੇ ਪ੍ਰੋਗਰਾਮ ਦੇ ਵਿੱਚ ਆਉਂਦਾ ਹੈਗਾ। ਇੱਕ MP ਦੀ ਕੀ ਸੋਚ ਆ? ਉਹਦਾ ਪੰਜਾਬ ਦੇ ਬਾਰੇ ਕੀ ਸੋਚ ਹੈਗੀ ਆ? ਉਹਨੇ ਕੀ ਕਰਤਾ? 3 ਸਾਲ ਆਹ ਇੱਥੇ ਵੀ ਰਹਿ ਗਿਆ, 1 ਸਾਲ ਮੰਤਰੀ ਰਹਿ ਗਿਆ, ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਦੇ ਵਿੱਚ ਵੀ ਲੋਕਲ ਬਾਡੀ ਦੇ ਵਿੱਚ ਸੀਗਾ। ਕਿੰਨੇ ਕਪਲੇ ਨਿਕਲੇ ਉਹਦੇ ਜਾਣ ਤੋਂ ਬਾਅਦ? ਜਿੱਥੇ ਸਿੱਧਾ ਸਿੱਧਾ ਰਾਮ ਉਹਦੇ ਨੇੜਲੇ ਵੱਲ ਆਉਂਦਾ ਸੀਗਾ, ਕੋਈ ਜਵਾਬ ਦਿੱਤਾ? ਜ਼ਿੰਮੇਵਾਰੀ ਲੈਣ ਵਾਲਾ ਬੰਦਾ ਹੈ, ਉਹਦੇ ਪੈਰਾਂ ਦੇ ਵਿੱਚ ਜ਼ਮੀਨ ਹੈਗੀ ਆ। ਜਦੋਂ ਲੋਕਲ ਬੋਡੀਜ਼ ਦਾ ਮਹਿਕਮਾ ਸੀ ਤਾਂ ਕਹਿੰਦੇ ਕੈਪਟਨ ਸਾਹਿਬ ਦੇ ਨਾਲ ਕਾਫੀ ਤਕਰਾਰ ਹੋਇਆ, ਉਸ ਤੋਂ ਬਾਅਦ ਜਿਹੜਾ ਉਹਦਾ ਛੱਡਣਾ ਪਿਆ। ਕਹਿੰਦੇ ਕਈ ਖੁਲਾਸੇ ਇਹੋ ਜਿਹੇ, ਕਈ ਕਾਂਡ ਜਿਹੜੇ ਨੇ ਸਾਹਮਣੇ ਲਿਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਉਹ ਆਪਣੇ ਵੱਲੋਂ ਬਹੁਤ ਕੁਝ ਜਿਹੜਾ ਉਹ ਅੰਦਰ ਖਾਤੇ ਜਿਹੜੀਆਂ ਫਾਈਲਾਂ ਸਭ ਧਿਆਨ ਵਿੱਚ ਰੱਖ ਰਹੇ ਸੀ। ਜਿਵੇਂ ਤੁਸੀਂ ਦੇਖਿਆ ਕਿ DSP ਸੇਖੋਂ ਦਾ ਵੀ ਮਸਲਾ ਆਇਆ ਉੱਥੇ ਲੁਧਿਆਣੇ ਦੇ ਵਿੱਚ, ਇਹ ਸਾਰਾ ਕੁਝ ਸਿੱਧੂ ਸਾਹਿਬ ਦੇ ਨਾਲ ਹੀ ਜੁੜਦਾ। ਕਹਿੰਦੇ ਪਾਰਟੀ ਨੂੰ ਜਿਹੜਾ ਜਾਂ ਕਾਂਗਰਸ ਨੂੰ ਕਿਤੇ ਨਾ ਕਿਤੇ ਸੁਖਾਵਾਂ ਨਹੀਂ ਸੀ ਲੱਗਦਾ ਕੈਪਟਨ ਸਾਹਿਬ ਦੀ ਰਹਿਨੁਮਾਈ ਦੇ ਹੇਠ। ਕੈਪਟਨ ਸਾਹਿਬ ਨੂੰ ਕਹਿੰਦੇ ਸੁਖਾਵਾਂ ਨਹੀਂ ਸੀ ਲੱਗਦਾ। ਇਹ ਰਿਸ਼ਤਿਆਂ ਦੇ ਵਿੱਚ ਕੜਕਤਨ ਕਿਉਂ ਆ ਗਈ ਫਿਰ? ਸੁਖਵਿੰਦਰ, ਗੱਲ ਇਹ ਨੀ ਹੁੰਦੀ, ਸੁਖਵਿੰਦਰ ਵੀਰ, ਗੱਲ ਇਹ ਨੀ ਹੁੰਦੀ ਕਿ ਮੈਂ ਸੱਚਾ, ਪਰ ਮੈਨੂੰ ਇਹ ਵੀ ਪਤਾ ਹੋਣਾ ਚਾਹੀਦਾ ਮੈਂ ਇੱਕ ਟੀਮ ਦਾ ਹਿੱਸਾ। ਇੱਕ ਟੀਮ ਨੂੰ ਨਾਲ ਲੈ ਕੇ ਚੱਲਣਾ ਪਊਗਾ ਤੁਹਾਨੂੰ। ਇੱਕ ਲੋਕਤਾਂਤਰਿਕ ਤਰੀਕੇ ਹੁੰਦੇ ਨੇ, ਠੀਕ ਹੈ ਨਾ? ਤੁਸੀਂ ਮਤਲਬ ਇੱਕ ਮਹਿਮਾਨ ਦੇ ਤੌਰ ਦੇ ਉੱਤੇ ਪਾਕਿਸਤਾਨ ਜਾਂਦੇ ਹੋ, ਤੁਸੀਂ ਮਹਿਮਾਨ ਦੇ ਤੌਰ ਤੇ ਰਹੋ ਨਾ, ਫਿਰ ਤੁਸੀਂ ਭਾਰਤ ਦੇ ਡਿਪਲੋਮੈਟ ਦੇ ਤੌਰ ਦੇ ਉੱਤੇ ਕੁਮਾਰ ਜਵੇਦ ਬਾਜਵਾ ਨੂੰ ਜੱਫੀ ਕਿਉਂ ਪਾਉਂਦੇ ਹੋ? ਜੇ ਤੁਸੀਂ ਭਾਰਤੀ ਹੋਣ ਦੇ ਨਾਤੇ ਕੁਮਾਰ ਜਵੇਦ ਬਾਜਵਾ ਨੂੰ ਜੱਫੀ ਪਾਉਂਦੇ ਹੋ ਤਾਂ ਯਾਦ ਰੱਖੋ ਕਿ ਉਹ ਸਾਡੇ ਸੈਂਕੜੇ ਸੈਨਿਕਾਂ ਦਾ ਗੁਨਾਹਗਾਰ ਆ, ਕਾਤਲ ਆ। ਤੁਸੀਂ ਉਹਨੂੰ ਜੱਫੀ ਪਾਈ, ਤੁਸੀਂ ਲੈ ਕੇ ਕੀ ਆਇਆ? ਹੱਥ ਵਿੱਚ ਕੀ ਸੀਗਾ ਜਦੋਂ ਪਾਕਿਸਤਾਨ ਤੋਂ ਬਾਘੇ ਬਾਰਡਰ ਤੋਂ ਭੰਗੜਾ ਪਾਉਂਦਾ ਵੜਿਆ ਸੀ ਵੀ ਮੈਂ ਪਤਾ ਨੀ ਕਿੱਡਾ ਵੱਡਾ ਰਣ ਜਿੱਤੇ ਆਇਆ? ਗੁਰੂ ਨਾਨਕ ਦਾ ਦਰਵਾਜ਼ਾ ਉਹ ਖੁਲਵਾਊਗਾ? ਐਡਾ ਵੱਡਾ ਕੋਈ ਜੰਮ ਪਿਆ ਧਰਤੀ ਤੇ ਕਿ ਗੁਰੂ ਨਾਨਕ ਦਾ ਦਰਵਾਜ਼ਾ ਖੁਲਵਾਊਗਾ? ਗੁਰੂ ਨਾਨਕ ਦੇਵ ਇੰਨੇ ਹੌਲੇ ਹੋ ਗਏ ਕਿ ਉਹ ਨਵਜੋਤ ਸਿੱਧੂ ਤੇ ਡਿਪੈਂਡੈਂਟ ਨੇ? ਮੈਂ ਹੈਰਾਨ ਹੁੰਦਾ ਲੋਕਾਂ ਦੀ ਮਤ ਦੇ ਉੱਤੇ ਜਿਹੜੇ ਕਹਿੰਦੇ ਨੇ ਜਾ ਕੇ ਨਵਜੋਤ ਸਿੰਘ ਸਿੱਧੂ ਗੁਰੂ ਨਾਨਕ ਦਾ ਦਰਵਾਜ਼ਾ ਖੁਲਵਾਇਆ। ਗੁਰੂ ਨਾਨਕ ਦਾ ਦਰਵਾਜ਼ਾ ਖੁਲਾਇਆ ਗੁਰੂ ਨਾਨਕ ਦੇ ਉਹ ਸਿੱਖਾਂ ਦੀਆਂ ਅਰਦਾਸਾਂ ਨੇ।
ਬਿਲਕੁਲ ਜੋ 40 ਸਾਲ ਤੋਂ ਉਦੋਂ ਤੋਂ ਕਰ ਰਹੇ ਨੇ ਜਿਹੜੇ ਉਹ ਬਡਾਲਾ ਪਰਿਵਾਰ ਉੱਥੋਂ ਖੜ ਕੇ ਕਰ ਰਹੇ ਨੇ ਉਹਨਾਂ ਦੇ ਕੁਰਬਾਨੀਆਂ ਨੇ ਜਿਹਨੂੰ ਜਦੋਂ ਵਾਜਪਾਈ ਉੱਥੇ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਨੇ ਅੰਦਰ ਕਰਵਾਤਾ ਸੀਗਾ ਉਹ ਅਰਦਾਸਾਂ ਨੇ ਨਵਜੋਤ ਸਿੰਘ ਸਿੱਧੂ ਦਾ ਕੀ ਆ ਇੱਕ ਫੇਰੀ ਪਾਈ ਤੇ ਗੇੜਾ ਲਾ ਕੇ ਆ ਗਿਆ ਐਡਾ ਸੌਖਾ ਕੰਮ ਨਹੀਂ ਹੈਗਾ ਤੁਸੀਂ ਇਮਰਾਨ ਖਾਨ ਪ੍ਰਧਾਨ ਮੰਤਰੀ ਕਿਵੇਂ ਬਣਿਆ ਹੈਗਾ ਸਭ ਨੂੰ ਪਤਾ ਹੈਗਾ ਕਿ ਉੱਥੋਂ ਦੀ ਫੌਜ ਨਾਲ ਗੰਢ ਤੁਪ ਕਰਕੇ ਉਹ ਪ੍ਰਧਾਨ ਮੰਤਰੀ ਬਣਿਆ ਇਹਦੇ ਵਿੱਚ ਕਿਸੇ ਨੂੰ ਸਵਾਲ ਹੈਗਾ ਤਾਂ ਮੈਨੂੰ ਬੜੀ ਹੈਰਾਨੀ ਹੋਏਗੀ ਪਰ ਭਾਰਤ ਦਾ ਨਿਜ਼ਾਮ ਉਹ ਨਹੀਂ ਹੈਗਾ ਸਾਡੇ ਫੌਜ ਕਦੇ ਵੀ ਸਿਆਸਤ ਆਪਣੇ ਹੱਥ ਵਿੱਚ ਨਹੀਂ ਲੈ ਸਕਦੀ ਬਹੁਤ ਹੀ ਪੋਲਿਸ਼ਡ ਪੋਲਿਟਿਕਸ ਹੁੰਦੀ ਆ ਇੱਥੇ ਠੀਕ ਹੈ ਭ੍ਰਿਸ਼ਟਾਚਾਰ ਜੋ ਮਰਜ਼ੀ ਹੈ ਆਪਾਂ ਉਹ ਕੋਈ ਇਨਕਾਰੀ ਨਹੀਂ ਉਹ ਤੋਂ ਕੋਈ ਵੀ ਇਨਕਾਰੀ ਨਹੀਂ ਕਿ ਅਮਰੀਕਾ 'ਚ ਭ੍ਰਿਸ਼ਟਾਚਾਰ ਹੈ ਨਹੀਂ ਠੀਕ ਆ ਲੜਾਈਆਂ ਪੈਂਦੀਆਂ ਨੇ ਮੈਂ ਉਹ ਗੱਲ ਤੇ ਨਹੀਂ ਜਾਊਂਗਾ ਅਸੀਂ ਨਵਜੋਤ ਸਿੰਘ ਸਿੱਧੂ ਦੇ ਪੁਆਇੰਟ ਆਫ ਵਿਊ ਤੋਂ ਗੱਲ ਕਰ ਰਹੇ ਹਾਂ ਨਵਜੋਤ ਸਿੰਘ ਸਿੱਧੂ ਜਿਹੜੇ ਚੀਜ਼ ਨੂੰ ਲੈ ਕੇ ਕੈਪਟਨ ਨਾਲ ਨਾਰਾਜ਼ ਹੋਇਆ ਸੀ ਉਹ ਨਾਰਾਜ਼ਗੀ ਕੈਪਟਨ ਦੀ ਇਸ ਕਰਕੇ ਨਹੀਂ ਸੀ ਕਿ ਨਵਜੋਤ ਸਿੰਘ ਸਿੱਧੂ ਸੱਚਾਈ ਲੈ ਕੇ ਆਉਣਾ ਚਾਹ ਰਿਹਾ ਸੀ ਸਾਹਮਣੇ ਨਹੀਂ ਸੱਚ ਦੀ ਲੜਾਈ ਤੇ ਪਰਸਨਲ ਲੜਾਈ ਵਿੱਚ ਹਮੇਸ਼ਾ ਫਰਕ ਹੁੰਦਾ ਤੁਸੀਂ ਤੁਸੀਂ ਕਹਿ ਰਹੇ ਹੋ ਸੱਚ ਦੀ ਤੇ ਪਰਸਨਲ ਲੜਾਈ ਸਿੱਧੂ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਮਾਫੀਆ ਵੱਡੀ ਗਿਣਤੀ ਦੇ ਵਿੱਚ ਪਣਪੁਰਿਆ ਤੁਸੀਂ ਦੇਖਿਆ ਕਿ ਲੋਕਡਾਊਨ ਦੇ ਵਿੱਚ ਵੀ ਸ਼ਰਾਬ ਵਿਕਦੀ ਰਹੀ ਉਦੋਂ ਬਾਅਦ ਫੈਕਟਰੀਆਂ ਫੜੀਆਂ ਗਈਆਂ ਇਹ ਸਾਰਾ ਕੁਝ ਹੌਲੀ ਹੌਲੀ ਬਾਹਰ ਆ ਰਿਹਾ ਮਾਈਨਿੰਗ ਜਿਹੜੀ ਕੀ ਕਰ ਰਿਹਾ ਸੀਗਾ ਨਵਜੋਤ ਸਿੰਘ ਸਿੱਧੂ ਮਾਈਨਿੰਗ ਉਵੇਂ ਚੱਲ ਰਹੀ ਹੈ ਪੰਜਾਬ ਦੇ ਵਿੱਚ ਮਾਫੀਆ ਰਾਜ ਉਵੇਂ ਹੀ ਹੈ ਉਹ ਕਿਉਂ ਨਹੀਂ ਬਦਲਿਆ ਜਾ ਸਕਦਾ ਲੜਾਈ ਇਸ ਗੱਲ ਦੀ ਹੈ ਮੈਂ ਇੱਥੇ ਸਿੱਧੂ ਸਾਹਿਬ ਦੇ ਮਸਲੇ ਦੇ ਵਿੱਚ ਮੈਂ ਨਹੀਂ ਚਾਹੁੰਦਾ ਕਿ ਅਸੀਂ ਕੋਈ ਉਹਦਾ ਪੱਖ ਪੂਰ ਕੇ ਗੱਲ ਕਰੀਏ ਪਰ ਜਿੱਥੇ ਸਾਨੂੰ ਲੱਗਦਾ ਹੈ ਕਿ ਹਾਂ ਇੱਥੇ ਗੱਲ ਕਰਨੀ ਬਣਦੀ ਹੈ ਉੱਥੇ ਜ਼ਰੂਰ ਕਰੀਏ ਜਿੱਥੇ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਇੱਥੇ ਇਹ ਫੈਸਲੇ ਜਿਹੜੇ ਨੇ ਉਹ ਸਿਆਸੀ ਤੌਰ ਦੇ ਉੱਤੇ ਜਿਵੇਂ ਵਿਚਰ ਰਹੇ ਨੇ ਉਹਦੇ ਉੱਤੇ ਵੀ ਅਸੀਂ ਆਵਾਂਗੇ ਕਿ ਜਿਹੜੇ ਗਲਤ ਤਰੀਕੇ ਦੇ ਨਾਲ ਫੈਸਲੇ ਲੈ ਲਏ ਜਾਂਦੇ ਨੇ ਜਾਂ ਕਹਿ ਦਿੱਤਾ ਜਾਂਦਾ ਕਿ ਸਿੱਧੂ ਸਾਹਿਬ ਸ਼ਾਇਦ ਪੰਡਤਾਂ ਦੀ ਸਲਾਹਾਂ ਤੇ ਚੱਲਦੇ ਨੇ ਜੋ ਉਹਨਾਂ ਨੂੰ ਕਿਹਾ ਜਾਂਦਾ ਜਿਵੇਂ ਉਹਨਾਂ ਨੂੰ ਕਿਹਾ ਜਾਂਦਾ ਹੋਵੇ ਖਾਧਾ ਪੀਤਾ ਜਾਂਦਾ ਮੈਂ ਉਸ ਤੇ ਹੋਣਾ ਕਿ ਜੋ ਕੁਝ ਉਹ ਸਰਕਾਰ ਦੇ ਵਿੱਚ ਕਹਿ ਰਹੇ ਨੇ ਕਿ ਮਾਫੀਆ ਰਾਜ ਚੱਲਦਾ ਹੈ ਮੈਂ ਤੁਹਾਨੂੰ ਕਹਿੰਦਾ ਕਾਰਪੋਰੇਸ਼ਨ ਬਣਾਓ ਤੁਸੀਂ ਉਸ ਉੱਤੇ ਕਿਉਂ ਨਹੀਂ ਚੱਲਦੇ ਖੇਤੀ ਮਾਡਲ ਬਣਾਓ ਉਸ ਉੱਤੇ ਕਿਉਂ ਨਹੀਂ ਚੱਲਦੇ ਇਹਨਾਂ ਉੱਤੇ ਸਰਕਾਰ ਸਪਸ਼ਟ ਕਿਉਂ ਨਹੀਂ ਕੈਪਟਨ ਸਾਹਿਬ ਦੀ ਨਹੀਂ ਸੁਖਵਿੰਦਰ ਵੀਰ ਇਹਦੇ ਵਿੱਚ ਮੈਂ ਦੇਖੋ ਮੈਂ ਕਿਸੇ ਦੇ ਪੱਖ ਚ ਨਹੀਂ ਨਾ ਤਾਂ ਮੈਂ ਕੈਪਟਨ ਮਹਾਰਾਜ ਤੋਂ ਤਨਖਾਹ ਲੈਣਾ ਨਾ ਮੈਨੂੰ ਸਿੱਧੂ ਪੈਨਸ਼ਨ ਦੇ ਕੇ ਜਾ ਰਿਹਾ ਨਾ ਮੈਨੂੰ ਅਕਾਲੀ ਦਿੰਦੇ ਸੀ ਨਾ ਕਾਮਰੇਡਾਂ ਨੇ ਦਿੱਤੀ ਆ ਕਿਸੇ ਨੇ ਵੀ ਨਹੀਂ ਦਿੱਤੀ ਮੇਰੀ ਗੱਲ ਕਹਿਣ ਦਾ ਮਤਲਬ ਇਹ ਆ ਕਿ ਨਵਜੋਤ ਸਿੰਘ ਸਿੱਧੂ ਇੱਕ ਉਸ ਟੀਮ ਦਾ ਮੈਂਬਰ ਸੀ ਜਿਹੜੀ ਹੱਥ ਵਿੱਚ ਗੁਟਕਾ ਫੜ ਕੇ ਸੋਹਾ ਖਾ ਕੇ ਆਈ ਸੀ ਨੰਬਰ 1 ਮੈਂ ਠੀਕ ਕਹਿ ਰਿਹਾ ਗਲਤ ਕਹਿ ਰਿਹਾ ਉਹਨਾਂ ਨੇ ਸੋਹ ਖਾਧੀ ਸੀ ਕਿ ਅਸੀਂ ਇਸ ਨਿਜ਼ਾਮ ਦੇ ਵਿੱਚੋਂ ਨਸ਼ੇ ਹਟਾ ਦਾਂਗੇ ਮਾਈਨਿੰਗ ਹਟਾ ਦਾਂਗੇ ਕੇਬਲ ਹਟਾ ਦਾਂਗੇ ਸਾਰਾ ਕੁਝ ਹਟਾ ਦਾਂਗੇ ਕੁਝ ਹੋਇਆ ਨਹੀਂ ਹੋਇਆ ਆਪਾਂ ਗੱਲ ਕਰ ਰਹੇ ਹਾਂ ਨਵਜੋਤ ਸਿੰਘ ਸਿੱਧੂ ਦੀ ਨਵਜੋਤ ਸਿੰਘ ਸਿੱਧੂ ਮਹਾਰਾਜੇ ਨਾਲੋਂ ਕਿੱਥੋਂ ਡਿਫਰ ਕਰ ਰਿਹਾ ਨਵਜੋਤ ਸਿੰਘ ਸਿੱਧੂ ਇਸ ਕਰਕੇ ਮਹਾਰਾਜੇ ਨਾਲੋਂ ਡਿਫਰ ਨਹੀਂ ਕਰ ਰਿਹਾ ਕਿ ਉਹਨਾਂ ਨੇ ਉਹ ਮਾਈਨਿੰਗ ਨਹੀਂ ਹਟਾਈ ਜਾਂ ਕੇਬਲ ਵਾਲੇ ਨਹੀਂ ਹਟਾਏ ਨਵਜੋਤ ਸਿੰਘ ਸਿੱਧੂ ਦੀ ਲੜਾਈ ਮੈਂ ਇਹੀ ਗੱਲ ਦੱਸਣਾ ਚਾਹੁੰਦਾ ਕਿ ਜੇ ਉਹਦੀ ਗੱਲ ਨਹੀਂ ਸੁਣੀ ਗਈ ਤਾਂ ਉਹ 3 ਸਾਲ ਦਾ ਬੈਠਾ ਘਰੇ ਬੈਠਾ ਹਵਨ ਕਿਉਂ ਕਰੀ ਜਾ ਰਿਹਾ ਸੁਖਮਣੀ ਸਾਹਿਬ ਦੇ ਪਾਠ ਕਿਉਂ ਕਰੀ ਜਾ ਰਿਹਾ ਜਿਹੜੀਆਂ ਫਾਈਲਾਂ ਉਹਨੇ ਲੈ ਕੇ ਆਇਆ ਨਸ਼ਰ ਕਰੇ ਕਿੰਨਾ ਕੀ ਤੁਹਾਨੂੰ ਨਹੀਂ ਪਤਾ ਵੀ ਜਿਹੜੀਆਂ ਚੀਜ਼ਾਂ ਨੂੰ ਫਾਈਲ ਨਸ਼ਰ ਕਰਾਉਣੀ ਹੁੰਦੀ ਹੈ ਉਹ ਕਿਵੇਂ ਲੀਕ ਕਰਵਾਈ ਜਾਂਦੀ ਆ ਮੀਡੀਆ ਤੋਂ ਔਰ ਕਿੰਨੇ ਮੀਡੀਆ ਨੇ ਉਹਦੇ ਜਿਹੜੇ ਮਤਲਬ ਪਾਣੀ ਭਰਦੇ ਨੇ ਵੱਡੇ ਵੱਡੇ ਪੱਤਰਕਾਰ ਉਹਦੇ ਬੜੇ ਖਾਸਮ ਖਾਸ ਨੇ ਮੇਰੇ ਬੜੇ ਪਿਆਰੇ ਮਿੱਤਰ ਨੇ ਉਹਦੇ ਘਰ ਜਾਂਦੇ ਨੇ ਪੀਂਦੇ ਨੇ ਉੱਥੇ ਰੋਟੀਆਂ ਖਾਂਦੇ ਨੇ ਚਾਹ ਪੀਂਦੇ ਨੇ ਅੰਮ੍ਰਿਤਸਰ ਵੀ ਚੰਡੀਗੜ੍ਹ ਵੀ ਦਿੱਲੀ ਵੀ ਕੋਈ ਐਸੀ ਗੱਲ ਨਹੀਂ ਹੈਗੀ ਪਰ ਪ੍ਰੋਬਲਮ ਇਹ ਆ ਕਿ ਉਹ ਫਾਈਲਾਂ ਲੀਕ ਕਿਉਂ ਨਹੀਂ ਕਰਵਾ ਸਕਿਆ ਹੁਣ ਤੱਕ ਜੇ ਸੱਚਾ ਸੀ ਤੇ ਲੋਕਾਂ ਦਾ ਭਲਾ ਚਾਹੁੰਦਾ ਸੀ ਉਹਦੇ ਪੈਰਾਂ ਜ਼ਮੀਨ ਤੇ ਕਿਉਂ ਨਹੀਂ ਲੱਗਦੇ ਹੈਗੇ ਉਹਦੇ ਜ਼ਮੀਨ ਦੇ ਉੱਪਰ ਪੈਰ ਇਸ ਕਰਕੇ ਨਹੀਂ ਲੱਗਦੇ ਕਿਉਂਕਿ ਉਹਦਾ ਕੋਈ ਧਰਾਤਲ ਹੈ ਹੀ ਨਹੀਂ ਉਹਦਾ ਕੋਈ ਵਿਜ਼ਨ ਨਹੀਂ ਹੈਗਾ ਉਹਦਾ ਕੋਈ ਵਿਸ਼ਾ ਨਹੀਂ ਹੈਗਾ ਕਿ ਮੈਂ ਉਹੀ ਕਹਿੰਦਾ ਜੇ ਮਹਾਰਾਜੇ ਨੇ ਉਹਨੂੰ ਖੁੱਡੇ ਲੈਣ ਵੀ ਲਾਤਾ ਸਿਪਾਹੀ ਦਾ ਧਰਮ ਹੁੰਦਾ ਕਿ ਤਲਵਾਰ ਕੱਢ ਕੇ ਲੜਦਾ ਰਹੇ ਚਾਹੇ ਉਹ ਗਲੀ ਵਿੱਚ ਲੜ ਰਿਹਾ ਚਾਹੇ ਉਹ ਮੈਦਾਨੇ ਜੰਗ ਵਿੱਚ ਲੜ ਰਿਹਾ ਪਰ ਉਹ ਕਹਿੰਦਾ ਨਹੀਂ ਜੀ ਮੈਂ ਤਾਂ ਵਰਦੀ ਪਾ ਕੇ ਵੱਡੀ ਥਾਂ ਤੇ ਲੜੂੰਗਾ ਹਾਥੀ ਉੱਤੇ ਬੈਠ ਕੇ ਲੜੂੰਗਾ ਕਿ ਇਸ ਤਰ੍ਹਾਂ ਲੜਾਈ ਬਣ ਜਾਂਦੀ ਹੁੰਦੀ ਆ ਕਿ ਪੁਰਸ਼ ਕਹੇ ਕਿ ਮੇਰੇ ਕੋਲ ਹਾਥੀ ਨਹੀਂ ਹੋਊਗਾ ਤਾਂ ਮੈਂ ਲੜੂੰਗਾ ਨਹੀਂ ਮੈਂ ਰਾਜਾ ਹੈਗਾ ਸਿਆਸਤ ਦੀ ਲੋਕਾਂ ਦੀ ਸੇਵਾ ਇਸ ਤਰ੍ਹਾਂ ਨਹੀਂ ਹੁੰਦੀ ਹੁੰਦੀ ਤੁਸੀਂ ਇਹ ਕਲੀਅਰ ਕਰੋ ਕਿ ਤੁਸੀਂ ਚਾਹੁੰਦੇ ਕੀ ਹੋ ਤੁਸੀਂ ਸਿਰਫ ਉਹੀ ਚਾਹੁੰਦੇ ਹੋ ਉਪ ਮੁੱਖ ਮੰਤਰੀ ਬਣਨਾ ਜਾਂ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਨਾ ਤੁਹਾਡੀ ਲਾਲਸਾ ਤਾਂ ਇਹ ਸੀਗੀ ਭਾਜਪਾ ਨੂੰ ਛੱਡ ਕੇ ਆ ਗਿਆ ਉਹਨੂੰ ਕੀ ਕੁਛ ਨਹੀਂ ਦਿੱਤਾ ਭਾਜਪਾ ਨੇ ਉਹਨੂੰ ਭਾਜਪਾ ਲੱਖ ਮਾਰੀ ਆ ਅੱਜ ਸਾਡੇ ਕਿਸਾਨਾਂ ਨੂੰ ਉਹਨਾਂ ਨੇ ਦਿੱਲੀ ਦੀਆਂ ਹੱਦਾਂ ਤੇ ਬਿਠਾਇਆ ਹੋਇਆ ਮੈਂ ਭਾਜਪਾ ਦਾ ਕੋਈ ਪਰ ਮੈਂ ਕਹਿੰਦਾ ਵੀ ਭਾਜਪਾ ਨੇ ਉਹਨੂੰ ਤਾਂ ਸ਼ਿੰਗਾਰ ਕੇ ਰੱਖਿਆ ਰਾਜਸਭਾ ਦੀ ਸੀਟ ਦਿੱਤੀ ਫਿਰ ਵੀ ਛੱਡ ਕੇ ਆ ਗਏ ਲਾਲਸਾ ਕੀ ਸੀ ਉਹਨੂੰ ਦਿਖਦੀ ਆ ਕਿ ਮੈਂ ਵੱਡਾ ਅਹੁਦਾ ਲੈ ਕੇ ਬੈਠਾ ਭਾਜੀ ਵੱਡੇ ਅਹੁਦੇ ਲਈ ਤੁਹਾਨੂੰ ਫੈਸਲੇ ਲੈਣ ਵਾਲਾ ਦਿਮਾਗ ਹੁੰਦਾ ਦੱਸੋ ਮੈਨੂੰ ਕੋਈ ਫੈਸਲਾ ਲਿਆ ਉਹਨੇ ਅੱਜ ਤੱਕ ਦਾ ਔਰ ਕੋਈ ਟੈਂਪਰ
ਡਿਵੈਲਪਮੈਂਟ ਹੁੰਦਾ ਤੁਸੀਂ ਕੋਈ ਚੰਗਾ ਸੋਲੂਸ਼ਨ ਦਿਓ ਮੈਨੂੰ ਦੱਸੋ ਦੁਨੀਆ ਵਿੱਚ ਕੀ ਲਿਆਂਦਾ ਸਿਰਫ ਇਹ ਗੱਲ ਹੁੰਦੀ ਹੈ ਕਿ ਮੈਂ ਮੁੱਖ ਮੰਤਰੀ ਸਾਹਿਬ ਨੂੰ ਫਾਈਲ ਦਿੱਤੀ ਆ ਉਹਨਾਂ ਨੇ ਫੈਸਲਾ ਲੈਣਾ ਵੀ ਭਾਈ ਮੈਂ ਫੈਸਲਾ ਨਹੀਂ ਲੈਂਦਾ ਤੁਸੀਂ ਦੱਸਿਆ ਆ ਕੇ ਲੋਕਾਂ ਨੂੰ ਤੁਸੀਂ ਕੀ ਪ੍ਰਪੋਜ਼ਲ ਦਿੱਤੀ ਸੀ ਗੱਲਾਂ ਬਾਤ ਹੁੰਦੀ ਆ ਸ਼ਾਇਰੀ ਬਹੁਤ ਬਹੁਤ ਵਧੀਆ ਕਰਨੀ ਆਉਂਦੀ ਆ ਔਰ ਉਹਨੂੰ ਪਤਾ ਕਿ ਮੀਡੀਆ ਤੋਂ ਅਟੈਂਸ਼ਨ ਕਿਵੇਂ ਲੈਣੀ ਆ ਪੰਜਾਬੀ ਬੰਦਾ ਦਿੱਲੀ ਵਿੱਚ ਜਾ ਕੇ ਅਚਾਨਕ ਬੋਲਣ ਲੱਗ ਜਾਂਦਾ ਹਿੰਦੀ ਪਰਿਵਾਰ ਦੇ ਵਿੱਚ ਸਾਰਿਆਂ ਦੇ ਨਾਲ ਉਹਨੂੰ ਕਹਿੰਦਾ ਮੇਰੇ ਵੱਲ ਧਿਆਨ ਨੀ ਹੈਗਾ ਉਹ ਕਦੇ ਰੋਏਗਾ ਕਦੇ ਕੁਛ ਤੋੜੇਗਾ ਕਦੇ ਕੁਛ ਡਾਂਸ ਕਰੇਗਾ ਬੱਚੇ ਦਾ ਇਹ ਹੁੰਦਾ ਕਿ ਮੇਰੇ ਵੱਲ ਅਟੈਂਸ਼ਨ ਕ੍ਰੀਏਟ ਹੋਈ ਰਵੇ ਸਾਰੇ ਲੋਕ ਮੇਰੇ ਵੱਲ ਦੇਖਣ ਪਰ ਕੀ ਅਸੀਂ ਮਿਨਿਸਟਰ ਉਹਨੇ ਕਿਹੜਾ ਵਧੀਆ ਫੈਸਲਾ ਲਿਆ ਬੀਂਗ ਅ ਮਤਲਬ ਕ੍ਰਿਕਟਰ ਉਹਨੇ ਕਿਹੜਾ ਵਧੀਆ ਫੈਸਲਾ ਲਿਆ ਕੋਈ ਮਤਲਬ ਆਪਾਂ ਕਿਸੇ ਬੰਦੇ ਦੇ ਕੀਤੇ ਗਏ ਕੰਮਾਂ ਤੋਂ ਉਹਦਾ ਵਿਸ਼ਲੇਸ਼ਣ ਕਰ ਸਕਦੇ ਹਾਂ ਸੁਖਵਿੰਦਰ ਵੀ ਨਵਜੋਤ ਸਿੰਘ ਸਿੱਧੂ ਨੇ ਗੱਲਾਂ ਮਾਰਨ ਤੋਂ ਇਲਾਵਾ ਕੀ ਕੀਤਾ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਮਾਰੀਆਂ ਨੇ ਔਰ ਉਹਦਾ ਜੇ ਇੰਪ੍ਰੈਸ਼ਨ ਇਹ ਹੈਗਾ ਨਾ ਕਿ ਕੋਈ ਵੀ ਪਾਰਟੀ ਨਵੀਂ ਉੱਠ ਕੇ ਵੈਲਕਮ ਕਰ ਰਹੀ ਹੈ ਨਵਜੋਤ ਸਿੰਘ ਸਿੱਧੂ ਦੀ ਤਾਂ ਇਹ ਉਹਦਾ ਨਾ ਜਿਹੜਾ ਕੱਦ ਹੈਗਾ ਉਹਦਾ ਅਕਸ ਬਣਿਆ ਹੋਇਆ ਲੋਕਾਂ ਵਿੱਚ ਉਹ ਦਿਖਾ ਰਹੇ ਨੇ ਕਿ ਉਹ ਬੰਦੇ ਦਾ ਮਾਇੰਡ ਸੈੱਟ ਨਹੀਂ ਹੈਗਾ ਉਹ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠ ਸਕਦਾ ਉਹ ਬਹੁਤ ਡਿਸਟਰਬਡ ਆਦਮੀ ਆ ਉਹ ਕਿਤੇ ਵੀ ਭੱਜ ਸਕਦਾ ਇਸੇ ਕਰਕੇ ਇਨਵੀਟੇਸ਼ਨ ਆ ਰਹੇ ਨੇ ਆਪਣੇ ਪਰਿਵਾਰ ਦੇ ਫੈਸਲੇ ਲੈਣ ਜੋਗਾ ਮੰਨ ਸਕਦੇ ਹਾਂ ਕੀ ਅਸੀਂ ਭਗਵਾਨ ਨੂੰ ਮੁੱਖ ਮੰਤਰੀ ਮੰਨ ਸਕਦੇ ਹਾਂ ਤਿਆਰ ਨੀ ਹੋਏ ਭਗਵੰਤ ਮਾਨ ਨੂੰ ਮੁੱਖ ਮੰਤਰੀ ਮੰਨਣ ਲਈ ਭਗਵੰਤ ਮਾਨ ਦਾ ਪਿਛੋਕੜ ਤੇ ਨਵਜੋਤ ਸਿੰਘ ਸਿੱਧੂ ਦੇ ਪਿਛੋਕੜ ਵਿੱਚ ਕੀ ਫਰਕ ਆ ਉਹਨੇ ਕਮੇਡੀਅਨ ਨੇ ਉਹ ਪਲੇਅਰ ਆ ਪਲੇਅਰ ਨੂੰ ਸਿਰਫ ਇੱਕੋ ਹੀ ਚੀਜ਼ ਆਉਂਦੀ ਹੁੰਦੀ ਆ ਔਰ ਨਵਜੋਤ ਸਿੰਘ ਸਿੱਧੂ ਨੂੰ ਜੇ ਆਪਾਂ ਸਚਿਨ ਤੇਂਦੁਲਕਰ ਨਾਲ ਵੀ ਕੰਪੈਰੀਜ਼ਨ ਕਰੀਏ ਨਾ ਉੱਥੇ ਵੀ ਫੇਲ ਆ ਕਿਉਂਕਿ ਸਚਿਨ ਤੇਂਦੁਲਕਰ ਵੀ ਉਸੇ ਗੇਂਦ ਉੱਪਰ ਹੀ ਚੌਕਾ ਮਾਰਦਾ ਜਿਹਦੇ ਵਿੱਚ ਉਹ ਆਪਣੇ ਆਪ ਨੂੰ ਸੇਫ ਮੰਨਦਾ ਹੁੰਦਾ ਇਸੇ ਕਰਕੇ ਨਵਜੋਤ ਸਿੰਘ ਸਿੱਧੂ ਨਾਲੋਂ ਜ਼ਿਆਦਾ ਵਧੀਆ ਰਿਕਾਰਡ ਸਚਿਨ ਤੇਂਦੁਲਕਰ ਦੇ ਨੇ ਸਚਿਨ ਤੇਂਦੁਲਕਰ ਛਿੱਕੇ ਮਾਰੂਗਾ ਜਾਂ ਕੈਚ ਆਊਟ ਹੋਜੂਗਾ ਨੱਬੇ ਤੋਂ ਸੌ ਦੇ ਵਿਚਾਲੇ ਸਭ ਤੋਂ ਵੱਧ ਵਾਰ ਆਊਟ ਹੋਇਆ ਬੰਦਾ ਕੌਣ ਆ ਨਵਜੋਤ ਸਿੰਘ ਸਿੱਧੂ ਬੰਦਾ ਮੈਂ ਉਹੀ ਕਹਿ ਰਿਹਾ ਨਾ ਕਿ ਸੋਚਣਾ ਕੀ ਹੁੰਦਾ ਫੈਸਲੇ ਜਿਹੜਾ ਬੰਦਾ ਆਪਣੇ ਲਈ ਸਹੀ ਨੀ ਲੈ ਸਕਦਾ ਦੁਨੀਆਂ ਲਈ ਕੀ ਫੈਸਲੇ ਸਹੀ ਪਹਿਲਾਂ ਕਹਿ ਰਹੇ ਸੀ ਕਿ ਕੈਪਟਨ ਸਾਹਿਬ ਨੇ ਚੰਗੇ ਕੰਮ ਕੀਤੇ ਜਾਂ ਤੁਹਾਨੂੰ ਲੱਗਦਾ ਕਿ ਕਾਰਗੁਜ਼ਾਰੀ ਪੰਜਾਬ ਸਰਕਾਰ ਦੀ ਚੰਗੀ ਰਹੀ ਹੈ ਕੈਪਟਨ ਸਾਹਿਬ ਦੀ ਰਹਿਨੁਮਾਈ ਚ ਸਾਢੇ ਚਾਰ ਸਾਲ ਜੋ ਕੁਛ ਕੀਤਾ ਜਿਹੜੇ ਫੈਸਲੇ ਕਹਿੰਦੇ ਕਿ ਅਸੀਂ ਲੱਭਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਤੇ ਆਵੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਲੈ ਕੇ ਪ੍ਰਕਾਸ਼ ਸਿੰਘ ਬਾਦਲ ਨੇ ਨਾਰਾ ਮਾਰਿਆ ਸੀ ਲੋਕਾਂ ਨੇ ਉਹਨੂੰ ਬਿਠਾ ਲਿਆ ਆਪਣੇ ਸਿਰ ਦੇ ਉੱਤੇ ਤੇ 10 ਸਾਲ ਆਪਣੀ ਚਮੜੀ ਉਧੜਵਾ ਲਈ ਪੱਲੇ ਕੁਛ ਨੀ ਹੋਇਆ 90,000 ਕਰੋੜ ਦਾ ਆਪਣਾ ਕੀ ਪਤਾ ਨੀ ਕਿੰਨੇ ਹਜ਼ਾਰ ਉਹ ਲੈ ਕੇ ਰੱਖ ਗਏ 90,000 ਕਰੋੜ ਦਾ ਤਾਂ ਲੋਨ ਕੈਪਟਨ ਅਮਰਿੰਦਰ ਸਿੰਘ ਨੇ ਲਿਆ ਪਿਛਲੇ 4 ਸਾਲਾਂ ਵਿੱਚ ਉਸ ਤੋਂ ਜ਼ਿਆਦਾ ਲੋਕ ਉਹ ਲੈ ਕੇ ਰੱਖ ਗਏ ਪੰਜਾਬ ਨੂੰ ਪੰਜਾਬ ਦੇ ਬਾਰੇ ਸੋਚਣ ਲਈ ਹਾਲੇ ਤੱਕ ਮਾਂ ਦੇ ਲਾਲ ਪਤਾ ਨੀ ਕਿੱਥੇ ਆ ਜਿਹੜਾ ਜੰਮਿਆ ਹੈਗਾ ਪਰ ਕੈਪਟਨ ਅਮਰਿੰਦਰ ਸਿੰਘ ਦੀ ਤਾਂ ਮੈਂ ਧੰਨਵਾਦ ਕਰ ਰਿਹਾ ਸੀਗਾ ਕਿ ਮਤਲਬ ਇਹਨਾਂ ਨੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਫਿਕਰ ਦਿੱਤੀ ਸੀ ਵੀ 2 ਕਰੋੜ ਬੰਦਿਆਂ ਨੂੰ ਨੌਕਰੀਆਂ ਦੇ ਦੂੰਗਾ ਉਹ ਮੈਨੂੰ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਦਿੱਤੀਆਂ 2 ਕਰੋੜ ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਮੈਨੂੰ ਤਾਂ ਇੰਨੀ ਹਰੇਕ ਬੱਚੇ ਦੇ ਸਾਢੇ 3.25 ਕਰੋੜ ਸਾਡੀ ਆਬਾਦੀ ਹੋ ਗਈ ਹਰ ਬੰਦੇ ਕੋਲ ਮੋਬਾਈਲ ਹੈਗਾ ਨੌਕਰੀਆਂ ਦੇ ਵਿੱਚ ਕੋਲਾ ਵੀ ਦੱਸਿਆ ਗਿਆ ਕਿਹਾ ਕਿ ਘਰ ਘਰ ਨੌਕਰੀ ਦਿਆਂਗੇ ਫਿਰ ਕਹਿੰਦੇ ਅਸੀਂ ਕਿਹੜਾ ਕਿਹਾ ਸੀ ਸਰਕਾਰੀ ਨੌਕਰੀ ਦਿਆਂਗੇ ਫਿਰ ਜਿਹੜੀਆਂ ਨੌਕਰੀਆਂ ਦੇ ਵਿੱਚ ਉਹ ਜਿਹੜੇ ਜੋਬ ਫੇਅਰ ਲੱਗਦੇ ਹੁੰਦੇ ਸੀ ਕਾਲਜਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਹਾਈਜੈਕ ਕਹਿੰਦੇ ਕਰ ਲਿਆ ਉਹ ਕਰਕੇ ਨੌਕਰੀਆਂ ਇਹਨੂੰ ਕਿੱਦਾਂ ਦੇਖਦੇ ਹੋ ਇਹ ਇਹ ਕੋਈ ਸਫਲਤਾ ਦੀ ਨਿਸ਼ਾਨੀ ਹੈ ਕਿ ਤੁਸੀਂ ਕਹੋ ਕੁਝ ਹੋਰ ਤੇ ਕਰੋ ਕੁਝ ਹੋਰ ਇਹਨੂੰ ਧੋਖੇਬਾਜ਼ੀ ਕਿਹਾ ਜਾ ਸਕਦਾ ਸੌਖੇ ਸ਼ਬਦਾਂ ਵਿੱਚ ਬਿਲਕੁਲ ਇਹ ਧੋਖੇਬਾਜ਼ੀ ਆ ਔਰ ਪੰਜਾਬ ਦੇ ਲੋਕਾਂ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਵੱਡਾ ਧੋਖਾ ਕਮਾਇਆ ਕਿ ਜੋ ਵਾਅਦੇ ਕੀਤੇ ਸੀ ਉਹ ਵੀ ਹੱਥ ਵਿੱਚ ਗੁਟਕਾ ਫੜ ਲੋਕਾਂ ਨੇ ਹੱਥ ਵਿੱਚ ਫੜੇ ਹੋਏ ਗੁਟਕੇ ਨੂੰ ਵੋਟਾਂ ਪਾਈਆਂ ਸੀ ਔਰ ਇਹਨੂੰ ਪਤਾ ਸੀਗਾ ਵੀ ਮੈਂ ਵੋਟਾਂ ਕਿਵੇਂ ਲੈਣੀ
मैं इसे करके सवाल किया शुरू के सियासतदान कि होना चाहिए कैप्टन साहब के वादे हूं तक देखिए कि किन्ने के पूरे हुए ने करजा कुर्की खत्म फसल की पूरी रकम कहने हूँ खजाना ही खाली है करिए कि जिहड़े मोबाइल जवाकों नूं दे रहे ने बच्चों को चलो आखिरी सालों के हूँ पेनशन का रौला जिहड़ा अपने पैरां ते खड़ा कर देना आम आदमी पार्टी अपने सुपने दिखा रही है नवजोत सिंह सिद्धू पार्टी के रेंदे ही अपने वालों दिखा रहे ने कि मैं तो आ मॉडल लेके आना मैनू लै आओ ये तुहानू की लगता है कि सफल सियासतदान एक चंगा सियासतदान किदां निकल सकदा इन्हां दे विचों जवाब लभण लई असीं चेहरिआं दी निगरानी नहीं कर सकते जां चेहरिआं दा मुलांकण नहीं कर सकते उहदे लई सानूं पहला आप सुधार करना पैणा मेरे याद किसान अंदोलन दे उपर बब्बू मान ने एक बहुत वड्डी गल कही सी कि जिन्नीआं इह 34 सैंती जिहड़ियां किसान अंदोलन नाल जुड़ियां होईयां जथेबंदियां ने इह इक होण और इह इक होण गईआं तां लोकां नूं सही सेध देणगीआं पर इह क्यों कह रहा क्योंकि सियासतदान जिहड़ा वी बण गया तुसीं कैप्टन अमरिंदर सिंह दी पूरी टीम नूं चक लो तुसीं प्रकाश सिंह बादल दी पूरी टीम नूं चक लो तुसीं बैंस भरावां दी वी पूरी टीम नूं चक लो उन्होंने उत्ते भी बड़े गंदे गंदे इल्जाम लग रहे हैं औरत ला रही है बलात्कार का इल्जाम मैं कहना इस तरह का इल्जाम लगन और यह जे जो पता किया लुधियाने जाके तो पता लग्या कि एक इल्जाम वह आ जिहड़ा सामने आ गया यह जे इल्जामा की उन्होंने उत्ते बड़ी लंबी फहरिस्त हैगी सो गल की हैगी पिछे जे हुण तुहाडे खैरा साहब की भी इनकुआरी शुरू हो गई उन्होंने उपर भी यह कुछ चलता रहा है असीं किहनूं मन्नीए मतलब देखो चीजा तो कदे भी साबित नहीं होंदिया हैगिया कैप्टन दे उपर लुधियाने विच किड्डा वड्डा वो मॉल बन रहा सी हना वो मॉल किस पार्टी नूं दित्ता गया उहदे कागज भी नहीं हैगे वो कि ਕਲੀਅਰ ਹੋ ਚੁੱਕਿਆ ਕਿ ਅਦਾਲਤਾਂ ਵੀ ਇਹਨਾਂ ਦੇ ਨਾਲ ਰਲੀਆਂ ਹੋਈਆਂ ਨੇ ਜੱਜ ਵੀ ਆਪਣਾ ਮਿਹਨਤਾਨਾ ਲੈਂਦੇ ਨੇ ਆਪਣੀਆਂ ਪ੍ਰਮੋਸ਼ਨਾਂ ਲੈਣ ਲਈ ਉਹ ਵੀ ਸਾਰੇ ਫੈਸਲੇ ਕਰਦੇ ਨੇ ਰਾਜ ਸਭਾ ਦੀਆਂ ਸੀਟਾਂ ਲੈਂਦੇ ਨੇ ਕਿੰਨਾ ਕੁਝ ਸਾਹਮਣੇ ਆ ਗਿਆ ਦੇਖੋ खुदा का वैर आ भ्रष्टाचार धरातल तो शुरू हुंदा आम लोगों वालों शुरू किया जाता अफसर से पाया जाता सियासतदानों से पाया जाता फिर उस भ्रष्टाचार नूं अफसर अपने तरीके नाल चलाउंदे ने सियासतदान अपने तरीके नाल चलाउंदे ने फिर जुल्म लोगों ते हुंदे ने एक गलबात एक लोगों का इह जिहा हिस्सा हैगा जिहड़ा वह भ्रष्टाचार के नैटवर्क का हिस्सा हैगा वह कदे नहीं चाहूगा कि जो तिलसम बनिया होया टुटे चाहे वह बादल दे नाल जुड़े हुए जिहड़ा कैडर हैगा ਉਹ ਆਮ ਲੋਕ ਨਹੀਂ ਜੁੜੇ ਹੋਏ ਉਹ ਜਿਹੜੇ ਉਹਦੇ ਬਿਜ਼ਨਸ ਨੈਟਵਰਕ ਦੇ ਵਿੱਚ ਜੁੜ ਚੁੱਕੇ ਨੇ ਉਹ ਲੋਕ ਜੁੜੇ ਹੋਏ ਨੇ ਇਸੇ ਤਰੀਕੇ ਨਾਲ ਜਿਹੜਾ ਭਰਪਾਈ ਹੋ ਰਹੀ ਆ ਅਖੇ ਕੇਬਲ ਵਾਲਿਆਂ ਦਾ ਜਿਹੜਾ ਅਟੈਚੀ ਅੱਗੇ ਬਾਦਲਾਂ ਨੂੰ ਜਾਂਦਾ ਸੀ ਉਹ ਹੁਣ ਕੈਪਟਨ ਨੂੰ ਜਾਣ ਲੱਗ ਗਿਆ ਅੱਗੇ ਜਿਹੜਾ ਮਾਈਨਿੰਗ ਵਾਲਾ ਕੰਮ ਸੀ ਅੱਗੇ ਜੋ ਅਕਾਲੀਆਂ ਨੇ ਸਾਂਭਿਆ ਸੀ ਉਹਨਾਂ ਤੋਂ ਹਿੱਸਾ ਪੱਤੀ ਹੁਣ ਕਾਂਗਰਸ ਵਾਲੇ ਲੈਣ ਲੱਗ ਗਏ ਅਖੇ ਜਿਹੜਾ ਮਤਲਬ ਕੰਮ ਟੈਂਡਰ ਸੀਗਾ ਆਪਣਾ ਟਾਈਲਾਂ ਦਾ ਕੰਮ ਇੱਕ ਨਵਾਂ ਵਿਵਾਦ ਛੁੜਿਆ ਹੋਇਆ ਵੀ ਜਿੰਨੇ ਵੀ ਕਾਂਗਰਸੀ ਲੀਡਰ ਹੈਗੇ ਨੇ हर गलिया विच पटवा पटवा के नवीं बनिया सड़क पटवा पटवा के टाइलां लवाउण लगे हुए ने और टाइलां नूं दोनों नूं तुसीं जोड़ के देखो टुट जांदियां ने पर जे तुसीं थोड़ा जिहा अगे होके देखो तो पता लगू कि कांग्रेसी नेतावां दीआं अपणीआं ही फर्मां खड़ियां कीतीआं होईआं ने टाइलां बनाउण लई टेंडर निकलदे ने टाइल उत्थों जाणी है हालात इह ने कि इस वेले तां लोकां नूं समझ नहीं आ रही की करिए बट एक इतिहास ने बड़ी सोहनी सानू चीज दिती आ कि जदों भी कोई वड्डा अंदोलन हुंदा तां जनमानस दी भलाई लई नवे नेता नवे नायक सामने आउंदे ने और लोक उहनां नूं कबूल करदे ने। मेरा आखरी सवाल है हुण तुसीं की कहिंदे हो तां कि नवजोत सिंह सिद्धू नूं किस तरह सियासत दे विच अपना नाम जिहड़ा उह अगे लिआउणा चाहीदा
किस ढंग की सियासत करनी चाहिए, क्योंकि ठीक है उन्होंने जो हुण तक कर रहे ने, कदे प्रेस कॉन्फ्रेंस रख ली, कदे पत्रकारां नूं कहता कि तुहानूं पुछ के मैं ये फैसला नहीं लैना, पर फिर भी जिवें एक लोक राय हुंदी है कि सिद्धू साहब नूं अपनी सियासत इस ढंग नाल करनी चाहीदी है, पर यह भी ना होवे कि अली बाबा 40 चोरां दे विच ओह वी चोरां दे नाल रल जाण। इस तों वी थोड़ा जिहा इहदे बारे तुसीं दस्सोगे की करना चाहीदा सिद्धू साहब जां होर वी सियासतदान, किवें सियासत जिहड़ी आ जे लोक पक्खी होवे तां किवें दी होवे। ਸਿੱਧੂ ਸਾਹਿਬ ਨੂੰ ਕਿਸੇ ਨੇ ਪੁੱਛਿਆ ਤੁਸੀਂ ਭਾਜਪਾ ਦੇ ਵਿੱਚ ਕਿਉਂ ਕਾਂਗਰਸ ਵਿੱਚ ਕਿਉਂ ਨਹੀਂ ਹੈਗੇ, ਕਹਿੰਦੇ ਜੀ ਕਾਂਗਰਸ ਨੇ 84 ਲਿਆਂਦੀ ਸੀ, ਮੈਂ ਭਾਜਪਾ ਚੋਂ ਰਹਿ ਕੇ ਉਹਦਾ ਹੱਲ ਕੱਢੂੰਗਾ, ਉਹਨਾਂ ਨੂੰ ਸਜ਼ਾਵਾਂ ਦਵਾਵਾਂਗੇ। ਇਹ ਉਹੀ ਸਿੱਧੂ ਸਾਹਿਬ ਸੀ ਜਦੋਂ ਕਾਂਗਰਸ ਵਿੱਚ ਆਉਂਦੇ ਨੇ ਤਾਂ ਇਹਨਾਂ ਨੂੰ ਪੁੱਛਦੇ ਨੇ ਕਿ ਤੁਸੀਂ ਹੁਣ ਕਾਂਗਰਸ ਵਿੱਚ ਆ ਗਏ ਭਾਈ, ਇਹਨਾਂ ਤਾਂ 84 ਲਿਆਂਦੀ ਸੀ। ਤਾਂ ਸਿੱਧੂ ਸਾਹਿਬ ਕਹਿੰਦੇ ਨੇ ਜੀ ਬੀਜੇਪੀ ਨੇ ਵੀ ਕਾਂਡ ਕਰਵਾਏ ਨੇ ਗੁਜਰਾਤ ਵਿੱਚ, ਸਹਾਰਨਪੁਰ, ਦਿੱਲੀ ਵਿੱਚ, ਪਰ ਗੱਲ ਉਹੀ ਆ ਵੀ ਉਹ ਉਸ ਜਗ੍ਹਾ ਤੇ ਨਹੀਂ ਆਉਂਦੇ ਕਿ 84 ਕਰਾਉਣ ਵਾਲੀ ਪਾਰਟੀ ਦੇ ਬਰਾਤੀ ਬਣੇ ਹੋਏ ਸੀ। ਜੇ ਸਿੱਧੂ ਸਾਹਿਬ ਵਾਕਈ ਪੰਜਾਬ ਦੇ ਪ੍ਰਤੀ ਸੁਚੇਤ ਹੈਗਾ ਔਰ ਵਾਕਈ ਕੁਛ ਕਰਨਾ ਚਾਹੁੰਦਾ, ਔਰ ਜੇ ਵਾਕਈ ਉਹਦੇ ਕੋਲ ਫਾਈਲਾਂ ਹੈਗੀਆਂ ਨੇ, ਤਾਂ ਨਸ਼ਰ ਕਰੇ, ਲੋਕਾਂ ਨੂੰ ਪਤਾ ਲੱਗੇ ਸੱਚ ਦਾ ਸੱਚ ਕੀ ਆ, ਪਾਣੀ ਦਾ ਪਾਣੀ ਕੀ ਆ। ਜੇ ਉਹ ਗੁਰੂ ਨਾਨਕ ਦਾ ਸਿੱਖ ਹੈਗਾ ਤਾਂ ਫਿਰ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲੋ, ਉਹਨਾਂ ਨੇ ਤਾਂ ਖੂਨ ਵਾਲੀਆਂ ਰੋਟੀਆਂ ਅੱਡ ਕੱਢਤੀਆਂ ਸੀ ਤੇ ਦੁੱਧ ਵਾਲੀਆਂ ਰੋਟੀਆਂ ਅੱਡ ਕੱਢਤੀਆਂ ਸੀ, ਮਾਲਕ ਨੇ ਤਾਂ ਸਾਰਾ ਕੁਛ ਕਰਕੇ ਦਿਖਾਤਾ ਸੀ। ਤੇ ਜੇ ਮਾਲਕ ਦਾ ਸੱਚਾ ਸਿੱਖ ਹੈਗਾ ਉੱਥੇ ਗੁਰੂ ਕੀ ਨਗਰੀ ਦੇ ਵਿੱਚ ਬੈਠਾ, ਜੇ ਇਰਤੀ ਭਰ ਵੀ ਇਹਦੇ ਵਿੱਚ ਸਿੱਖੀ ਦੀ ਜਾਗਤ ਜੋਤ ਬਿਰਾਜਮਾਨ ਹੈਗੀ ਆ, ਤਾਂ ਉਹ ਕਰਕੇ ਦਿਖਾਵੇ ਕਿ ਜੇ ਝੂਠਿਆਂ ਦੇ ਨਾਲ ਬੈਠਾ ਚੁੱਪ ਕਰਕੇ ਬੈਠਣਾ, ਜੇ ਝੂਠਿਆਂ ਦੇ ਨਾਲ ਤੁਸੀਂ ਚੁੱਪ ਕਰੇ ਵੀ ਬੈਠੇ ਹੋ ਤਾਂ ਵੀ ਤੁਸੀਂ ਝੂਠੇ ਹੀ ਕਹਾਏ ਜਾਓਗੇ। ਤੁਸੀਂ ਨਾਇਕ ਲੋਕਾਂ ਦੇ ਉਦੋਂ ਬਣੋਗੇ ਜਦੋਂ ਤੁਸੀਂ ਸੱਚ ਦੀ ਮਿਸਾਲ ਫੜੋਗੇ। ਸੱਚ ਦੀ ਮਿਸਾਲ ਇਹਨੇ ਅੱਜ ਤੱਕ ਨਹੀਂ ਫੜੀ। ਜੇ ਸੁਖਬੀਰ ਬਾਦਲ ਦੇ ਉੱਪਰ ਇਲਜ਼ਾਮ ਲਾਉਂਦਾ ਸੀ, ਵੱਡੇ ਇਲਜ਼ਾਮ ਸੁਖਬੀਰ ਬਾਦਲ ਦੇ ਇਹੀ ਸੀ ਕਿ ਕੇਬਲ ਮਾਫੀਆ ਚਲਾ ਰਿਹਾ, ਮਾਈਨਿੰਗ ਮਾਫੀਆ ਚਲਾ ਰਿਹਾ, ਇਹ ਥਰਮਲ ਮਾਫੀਆ ਚਲਾ ਰਿਹਾ, ਤੇ ਇਹਨੂੰ ਤਾਂ ਬੜਾ ਅੱਛਾ ਮੌਕਾ ਮਿਲਿਆ ਸੀਗਾ ਥਰਮਲ ਮਾਫੀਆ ਨੂੰ ਐਕਸਪੋਜ਼ ਕਰਨ ਦਾ, ਕਿਉਂ ਭੱਜ ਗਿਆ ਹੈ? ਪਾਵਰ ਮਿਨਿਸਟਰੀ ਲੈਂਦਾ ਥਰਮਲ ਮਾਫੀਆ ਐਕਸਪੋਜ਼ ਕਰਦਾ, ਉਹ ਜਿੰਨੇ ਬਣੇ ਹੋਏ ਸੀਗੇ ਸਾਰੇ ਉਹਨਾਂ ਦੇ ਕੰਟਰੈਕਟਸ ਉਹ ਸਾਰੇ ਕੈਂਸਲ ਕਰਵਾਉਂਦਾ, ਔਰ ਅੱਜ ਪੰਜਾਬ ਵਾਲੇ ਵੀ ਲੋਕ 2 ਰੁਪਏ 3 ਰੁਪਏ ਯੂਨਿਟ ਦੇ ਉੱਪਰ ਬਿਜਲੀ ਦਾ ਆਨੰਦ ਮਾਣਦੇ। ਤੇ ਜੋ ਕੈਪਟਨ ਸਾਹਿਬ ਨੇ ਵਪਾਰੀਆਂ ਨਾਲ ਵਾਅਦਾ ਕੀਤਾ ਸੀ ਕਿ 5 ਰੁਪਏ ਦੀ ਤੁਹਾਨੂੰ ਅਸੀਂ ਬਿਜਲੀ ਦੇਵਾਂਗੇ ਪਰ ਯੂਨਿਟ, ਉਹ ਵੀ ਸ਼ਾਇਦ ਪੂਰੀ ਹੋ ਪਾਉਂਦੀ ਤੇ ਉਹ ਵੀ ਕੈਪਟਨ ਵੀ ਸੱਚਾ ਹੋ ਜਾਂਦਾ ਤੇ ਸਿੱਧੂ ਵੀ ਸੱਚਾ ਹੋ ਜਾਂਦਾ। ਪਰ ਅਫਸੋਸ ਅਫਸੋਸ ਅਫਸੋਸ, ਸੁਖਵਿੰਦਰ ਜੀ ਦੋਵੇਂ ਝੂਠੇ ਰਹਿ ਗਏ। ਬਿਲਕੁਲ, ਸ਼ੁਕਰੀਆ ਸਮਤ ਸਾਹਿਬ, ਧੰਨਵਾਦ ਬਹੁਤ ਬਹੁਤ ਸਾਨੂੰ ਸਮਾਂ ਦੇਣ ਲਈ। ਬਹੁਤ ਬਹੁਤ ਸ਼ੁਕਰੀਆ ਤੁਸੀਂ ਮੈਨੂੰ ਯਾਦ ਕੀਤਾ ਤੇ ਸਾਰੇ ਤਮਾਮ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਮੇਰੇ ਨਾਲ ਮੌਜੂਦ ਸਨ ਸੀਨੀਅਰ ਪੱਤਰਕਾਰ ਸਰਦਾਰ ਗੁਰਮਿੰਦਰ ਸਿੰਘ ਸਮਤ, ਅਸੀਂ ਗੱਲਬਾਤ ਕੀਤੀ ਹੈ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਜਿਹੜੀ ਸਿਆਸਤ ਉਹ ਕਰ ਰਹੇ ਨੇ ਜਾਂ ਉਹਨਾਂ ਦੇ ਆਲੇ ਦੁਆਲੇ ਘੁੰਮ ਰਹੀ ਆ, ਬਾਕੀ ਉਹਦੇ ਵਿੱਚ ਅੱਗੇ ਭਵਿੱਖ ਦੇ ਵਿੱਚ ਉਹ ਕੀ ਫੈਸਲਾ ਲੈਂਦੇ ਨੇ ਉਹਦੇ 'ਤੇ ਤਾਂ ਨਜ਼ਰ ਰਹੇਗੀ, ਪਰ ਇਸ ਨੂੰ ਲੈ ਕੇ ਬੜੀਆਂ ਤਰ੍ਹਾਂ ਦੀਆਂ ਚਰਚਾਵਾਂ ਨੇ ਕਾਂਗਰਸ ਹਾਈਕਮਾਨ ਦੇ ਵਿੱਚ ਵੀ ਤੇ ਵਿਰੋਧੀਆਂ ਦੇ ਵਿੱਚ ਵੀ, ਕਿ ਸਿੱਧੂ 2022 ਦੇ ਵਿੱਚ ਕਿਹੜੇ ਧੜੇ ਦੇ ਵਿੱਚ ਹੋਵੇਗਾ। ਮੈਨੂੰ ਇਜਾਜ਼ਤ ਦਿਓ, ਆਪਣੇ ਵਿਚਾਰ ਕਮੈਂਟ ਸ਼ੁਰੂ ਕਰੋ। ਧੰਨਵਾਦ।